सत श्री अकाल, मैं यादविंदर सिंह तूर, तुसी देख रहे हो बाबू शाही टाइम्स। ते इस वक्त रात दे 8:30 बजे ने, मंगलवार दिन है। ते 12 जनवरी 2021 दे असी रात दे 8:30 बजे गल कर रहे हैं तुहाडे नाल। अज दा दिन, मंगलवार दा दिन बड़ा अहम रहा है। सुप्रीम कोर्ट दे विच सुनवाई हुई है, दूजे दिन की सुनवाई हुई है किसानी मसले बाबत। इस दे विचों 3-4 पॉइंट बड़े अहम जो उभर के सामने आए ने, उहदे नाल आपां तफसील नाल जो एक तबसरा करांगे। मेरे नाल बलजीत बल्ली जी, एडिटर बाबूशाही.com, बाबूशाही नैटवर्क, उह साडे नाल मौजूद ने। इहनां दे उत्ते सारे दे उत्ते उह एक पंची चार्ज जां फिर इहदे नाल ब्रीफली उह सानूं समझाउणगे। जो रिपोर्ट भी आई है सुप्रीम कोर्ट ने, जो एक रिपोर्ट उस तों बाद दित्ती है, सुनवाई तों बाद जो फैसला, उहदे बारे भी आपां जिक्र करांगे। उहदे विच की पॉइंट ने, किहड़े मुख बिंदू ने जो इस दे विच जिक्र कीता गया, उहदे बारे भी गल करांगे। उह तों पहलां मैं एक थोड़ा जिहा तुहाडे नाल इह सांझी करनी चाहुंदा कि किसानां ने अपना स्टैंड सोमवार की रात नूं ही स्पष्ट कर दिता सी, ते जिस दे उत्ते अज भी उह अपने स्टैंड दे उत्ते स्पष्टीकरण दे चुके ने प्रैस कॉन्फ्रेंस करके। तो सुप्रीम कोर्ट ने खेती कानूनों के उत्ते स्टे लगा दी है, ये तुसी खबरों के सुन भी लिया होना। पर जो ये विचले ये पॉइंट ने, जो बेसिक पॉइंट्स ने, उन्होंने बाबत शायद तुसी उन्हों तो अनजाण होवोगे, उन्होंने बारे गलबात करांगे। मेरे नाल एडिटर बलजीत बली जी ने। बली जी, स्वागत है जी तुहाडा। जी शुक्रिया यादविंदर जी। बली साहब, सब तो पहला मेरा टू दी पॉइंट, आप सब तो पहला मेरा गल यही है, सवाल है कि रिपोर्ट पेश की है सुप्रीम कोर्ट ने, रिपोर्ट जो आई है, पहला तो मैं कहूँगा कि तुसी रिपोर्ट के उत्ते जरूर चानना पाओ। हाँ, रिपोर्ट तो नहीं, मतलब जो उन्होंने वर्डिक्ट दिता, जरा उन्हें ऑर्डर किया है, फैसला किया, काफी लंबा ऑर्डर है, पर जो ऑपरेशनल हिस्सा है उहदे च 3-4 पॉइंट ने जिहड़े बहुत फटाफट मैं दस दिना। पहला तो जिहड़ा कि इस ये जिहड़े एक्ट ने तिन्ने, उन्हां ते रोक लाई है अगले हुक्मां तक, टिल फर्द दा ऑर्डर। जिहड़े तिन्ने एक्ट ने उह उन्हां नूं होल्ड करता, उन्हां ने तो उत्ते रोक, उहदे ऑपरेशन ते रोक ला दी है जी। वैसे लागू हो चुके सीगे जी, इस तों पहलां मतलब लागू हो चुके मने जा रहे सी, क्योंकि पार्लीमेंट ने पास किया, राष्ट्रपति ने साइन करता जी एक्ट लागू, तो हुण उन्हां ते रोक लग गई है। मतलब उन्हां एक्टां अधीन कोई भी जिहड़ी कार्रवाई नहीं हो सकती जिन्ना चिर सुप्रीम कोर्ट अगले कोई ऑर्डर नहीं करती। यह एक तो यह सीधा है। दूजा उन्होंने यह कहा कि 4 मैंबरी कमेटी जिहड़ी बनाई है, वह कमेटी जिहड़ी जे कल जिवें कि कहा सी उन्होंने भी कमेटी बनाई 4 मैंबरी, ते वह 4 मैंबर की कमेटी उन्होंने ना आपां भी आ चुके ने लगभग, बाबूशाही ते भी हैगे ने, वैबसाइट ते असीं जिक्र भी कर लांगे। उहदे नाल उन्होंने कहा कि इह कमेटी सारियां धिरां नाल गलबात करेगी, इह दिल्ली सरकार इहनूं जगह वगैरह मुहैया करेगी, केंद्र सरकार इहदा खर्चा झलेगी सारा, ते इह कमेटी 2 महीनियां च अपनी रिपोर्ट देगी। अच्छा, यानी 2 महीने। इह बड़ा अहम नुक्ता है, ਇਹ ਕਮੇਟੀ ਆਪਣੀ 2 ਮਹੀਨਿਆਂ ਦੇ ਵਿੱਚ ਰਿਪੋਰਟ ਦੇਗੀ ਸੁਪਰੀਮ ਕੋਰਟ ਨੂੰ, ਤੇ ਉਹ 2 ਮਹੀਨੇ ਕਦੋਂ ਸ਼ੁਰੂ ਹੋਣਗੇ, ਇਸ ਕਮੇਟੀ ਦੀ ਪਹਿਲੀ ਮੀਟਿੰਗ ਤੋਂ 10 ਦਿਨ ਬਾਅਦ, ਮਤਲਬ ਪਹਿਲੀ ਮੀਟਿੰਗ ਤੋਂ 2 ਮਹੀਨੇ ਸ਼ੁਰੂ ਹੋਣਗੇ ਜਿਸ ਦਿਨ ਪਹਿਲੀ ਮੀਟਿੰਗ ਕਰਦੀ ਹੈ, ਪਹਿਲੀ ਮੀਟਿੰਗ ਅਗਲੇ 10 ਦਿਨਾਂ ਦੇ ਵਿੱਚ ਹੋਏਗੀ ਲਾਜ਼ਮੀ। ਸੋ ਇਹ ਪੁਆਇੰਟ ਹੈਗਾ ਕਿ ਕਦੋਂ ਰਿਪੋਰਟ ਆਏਗੀ ਤੇ ਕਿਵੇਂ ਆਏਗੀ, ਤੇ 2 ਮਹੀਨੇ ਉਹਦੇ ਉਹਨਾਂ ਨੇ ਦਿੱਤੇ ਨੇ। ਇਹ ਹੈ ਇੱਕ ਹੋਰ ਪੁਆਇੰਟ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਚਿਰ MSP ਦਾ ਜਿਹੜਾ ਸਿਸਟਮ ਹੈ ਉਹ ਉਸੇ ਤਰ੍ਹਾਂ ਹੀ ਲਾਗੂ ਹੋਏਗਾ ਜਿਸ ਤਰ੍ਹਾਂ ਇਹਨਾਂ ਕਾਨੂੰਨਾਂ ਦੇ ਬਣਨ ਤੋਂ ਪਹਿਲਾਂ ਸੀ। ਠੀਕ ਹੈ, ਮਤਲਬ ਉਹਨਾਂ ਨੇ MSP ਦੇ ਸਿਸਟਮ ਨੂੰ ਤੇ ਲੀਗਲ ਬਾਈਂਡਿੰਗ ਕਰਤੀ, ਜਿੰਨਾ ਚਿਰ ਸੁਪਰੀਮ ਕੋਰਟ ਦਾ ਅਗਲਾ ਫੈਸਲਾ ਨਹੀਂ ਆਉਂਦਾ, ਜਿਹੜੀ ਕਿ ਕਿਸਾਨ ਮੰਗਦੇ ਨੇ ਕਿ ਇਹਨੂੰ ਕਾਨੂੰਨੀ ਦਰਜਾ ਦਿਓ। ਉਹਨਾਂ ਨੇ ਵਕਤੀ ਤੌਰ ਤੇ ਤਾਂ ਕਾਨੂੰਨੀ ਦਰਜਾ ਦੇ ਦਿੱਤਾ ਸੁਪਰੀਮ ਕੋਰਟ ਨੇ, ਕਿ ਜਿਸ ਤਰ੍ਹਾਂ ਪਹਿਲਾਂ ਇਹ ਸੀਗਾ ਉਸੇ ਤਰ੍ਹਾਂ ਹੀ ਚੱਲਦਾ ਰਹੇਗਾ, ਮਤਲਬ ਜਿੰਨਾ ਕੁ ਲਾਗੂ ਹੋਇਆ ਸੀ। ਮਤਲਬ ਉਹ ਤਾਂ ਕਿਸਾਨ ਤਾਂ ਮੰਗਦੇ ਨੇ 23 ਫਸਲਾਂ ਤੇ, ਪਰ ਇਹ ਤਾਂ 2-3 ਫਸਲਾਂ ਦੀ ਐਕਚੁਅਲੀ ਪ੍ਰੈਕਟੀਕਲੀ ਤਾਂ ਹੈ। ਸੋ ਜਿੰਨਾ ਕੁ ਲਾਗੂ ਹੋਇਆ ਸੀ ਉਹ ਲਾਗੂ ਰਹੇਗਾ। ਇੱਕ ਉਹਨਾਂ ਨੇ ਹੋਰ ਨੁਕਤਾ ਉਹਦੇ ਚ ਕਿਹਾ ਕਿ ਕਿਸੇ ਕਿਸਾਨ ਦੀ ਜ਼ਮੀਨ ਜਿਹੜੀ ਹੈ ਉਹ ਉਹਨਾਂ ਐਕਟਾਂ ਜਿਹੜੇ ਕਾਨੂੰਨ ਨੇ ਉਹਨਾਂ ਅਧੀਨ ਜਾਂ ਵੈਸੇ ਉਹ ਖੋਹੀ ਨਹੀਂ ਜਾਏਗੀ, ਉਹ ਕਿਸੇ ਤਰ੍ਹਾਂ ਉਹ ਉਹਨਾਂ ਦੀ ਜ਼ਮੀਨ ਦੀ ਪ੍ਰੋਟੈਕਸ਼ਨ ਹੋਏਗੀ, ਕਿਸੇ ਜਵਾਨ ਕਿਸਾਨ ਦੀ ਜ਼ਮੀਨ ਜਾਏਗੀ ਨਹੀਂ। ਠੀਕ ਹੈ,
ਇਹ ਵੀ ਉਹਦੇ ਚ ਮੈਂਸ਼ਨ ਕੀਤਾ ਕਿਉਂਕਿ ਕਿਸਾਨਾਂ ਨੇ ਇਹ ਐਪਰੀਹੈਂਸ਼ਨ ਖਦਸ਼ਾ ਜ਼ਾਹਰ ਕੀਤਾ ਸੀ ਕਿ ਇਸ ਐਕਟ ਅਧੀਨ ਕਿਸਾਨਾਂ ਦੀਆਂ ਜ਼ਮੀਨਾਂ ਖੁੱਸ ਜਾਣਗੀਆਂ ਸੋ ਇਹ ਕਹਿ ਵੀ ਜ਼ਮੀਨ ਕੋਈ ਨੀ ਖੁੱਸੇਗੀ ਤੇ ਫਿਰ ਉਹਨਾਂ ਨੇ ਆਖਰ ਚ ਜਿਹੜਾ ਆਖਰੀ ਪੁਆਇੰਟ ਆਇਆ ਉਹਦੇ ਚ ਉਹਨਾਂ ਨੇ ਇਹ ਜਿਹੜਾ ਕਿਹਾ ਕਿ ਅੰਦੋਲਨ ਬਾਰੇ ਐਜੀਟੇਸ਼ਨ ਬਾਰੇ ਜੀ ਉਹਦਾ ਕੀ ਉਹਦੇ ਬਾਰੇ ਉਹਨਾਂ ਨੇ ਕੋਈ ਆਰਡਰ ਪਾਸ ਨਹੀਂ ਕੀਤਾ ਕਿ ਕਿਸਾਨਾਂ ਨੂੰ ਕਿਹਾ ਕਿ ਤੁਸੀਂ ਇਹ ਖਤਮ ਕਰ ਦਿਓ ਜਾਂ ਬੰਦ ਕਰ ਦਿਓ ਜਾਂ ਇੱਥੇ ਨਾ ਜਾਓ ਕਿਤੇ ਨਾ ਜਾਓ ਉਹ ਉਸ ਤਰ੍ਹਾਂ ਦੀ ਗੱਲ ਅਜੇ ਨਹੀਂ ਕੀਤੀ ਜਿਹੜਾ ਉਹ 26 ਵਾਲਾ ਮਾਰਚ ਹੈਗਾ ਉਹਦੇ ਬਾਰੇ ਵੱਖਰਾ ਉਹਨਾਂ ਨੇ ਕਿਹਾ ਕਿ ਉਹ ਦਿੱਲੀ ਪੁਲਿਸ ਦਾ ਹੈਗਾ ਮਸਲਾ ਜੋ ਉਹ ਕਹਿਣਗੇ ਤਾਂ ਸੀ ਉਹ ਨੋਟਿਸ ਦਿੱਤਾ ਉਹਨਾਂ ਨੇ ਦਿੱਲੀ ਪੁਲਿਸ ਨੂੰ ਤੇ ਆਖਰੀ ਜਿਹੜਾ ਉਹਦੇ ਚ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਅਸੀਂ ਅੱਜ ਦਾ ਫੈਸਲਾ ਹੈ ਇਹ ਸਾਨੂੰ ਇਹ ਲੱਗਦਾ ਹੈ ਕਿ ਇਹ ਫਾਰਮ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹਦੇ ਵਾਸਤੇ ਇਹ ਇੱਕ ਪ੍ਰਾਪਤੀ ਮੰਨੀ ਜਾਏਗੀ ਜੀ ਫਿਲਹਾਲ ਪ੍ਰੈਜੈਂਟ ਜੀ ਤੇ ਇਹ ਫੈਸਲਾ ਉਮੀਦ ਹੈ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਫੋਲੋਅਰ ਨੇ ਧਰਨਾ ਦੇ ਰਹੇ ਨੇ ਲੋਕ ਉਹਨਾਂ ਦੇ ਕਿਸਾਨਾਂ ਦੀ ਲੀਡਰਸ਼ਿਪ ਨੂੰ ਉਹਨਾਂ ਨੂੰ ਕਨਵਿੰਸ ਕਰਾਉਣ ਵਾਸਤੇ ਕਾਫੀ ਹੋਏਗਾ ਕਿ ਆਪਾਂ ਧਰਨਾ ਆਪਾਂ ਪ੍ਰੋਟੈਸਟ ਖਤਮ ਕਰ ਦਈਏ ਤੇ ਆਪਣੇ ਪਿੰਡਾਂ ਸ਼ਹਿਰਾਂ ਨੂੰ ਜਾਈਏ ਆਪਣੀ ਸਿਹਤ ਤੇ ਜਿਹੜੀ ਜੀਵਨ ਜ਼ਿੰਦਗੀਆਂ ਨੇ ਉਹਨਾਂ ਨੂੰ ਬਚਾਈਏ ਤੇ ਲੋਕਾਂ ਦੀਆਂ ਆਪਣੀਆਂ ਵੀ ਤੇ ਹੋਰਾਂ ਦੀਆਂ ਵੀ ਇਹ ਉਮੀਦ ਜ਼ਾਹਰ ਕੀਤੀ ਹੈ ਉਹਨਾਂ ਨੇ ਕਿ ਇਹਦੇ ਨਾਲ ਉਹਨਾਂ ਦਾ ਮਤਲਬ ਇਹ ਬਣਦਾ ਕਿ ਉਮੀਦ ਉਹਨਾਂ ਨੇ ਇਹ ਜ਼ਾਹਰ ਕੀਤੀ ਕਿ ਹੁਣ ਇਸ ਫੈਸਲੇ ਤੋਂ ਬਾਅਦ ਕਿਸਾਨ ਜਿਹੜੇ ਜਥੇਬੰਦੀਆਂ ਨੇ ਉਹ ਇਹਨੂੰ ਆਪਣਾ ਰੋਸ ਖਤਮ ਕਰ ਦੇਣਗੀਆਂ ਤੇ ਉਹ ਘਰਾਂ ਨੂੰ ਜਾਣ ਵਾਸਤੇ ਕਹਿਣਗੇ ਉਹਨਾਂ ਨੂੰ ਇਹ ਉਮੀਦ ਇੱਕ ਤਰ੍ਹਾਂ ਦਾ ਮਤਲਬ ਇਹ ਹੈ ਆਰਡਰ ਕੋਈ ਨੀ ਕੀਤਾ ਉਹਨਾਂ ਨੇ ਇਹ ਐਕਸਪੈਕਟ ਕੀਤਾ ਉਮੀਦ ਜ਼ਾਹਰ ਕੀਤੀ ਇੱਕ ਤਰ੍ਹਾਂ ਦੀ ਸਲਾਹ ਹੈਗੀ ਇੱਕ ਤਰ੍ਹਾਂ ਦੀ ਸੋ ਇਹ ਪੁਆਇੰਟ ਹੈਗੇ ਜੱਜਮੈਂਟ ਦੇ ਮੇਨ ਤੇ ਜਿਵੇਂ ਕਿ ਤੁਸੀਂ ਦੱਸਿਆ ਕਿਸਾਨਾਂ ਨੇ ਪਹਿਲਾਂ ਕੱਲ ਹੀ ਸਪਸ਼ਟ ਕਰਤਾ ਸੀ ਜੀ ਉਹਨਾਂ ਨੇ ਉਹਨਾਂ ਦਾ ਨੁਮਾਇੰਦਾ ਹਾਜ਼ਰ ਉਹਨਾਂ ਦੇ ਵਕੀਲ ਅੱਜ ਨਹੀਂ ਗਏ ਉਹਨਾਂ ਦਾ ਕਹਿਣਾ ਸੀ ਕਿ ਉਹ ਤਾਂ ਆਰਡਰ ਤੇ ਰੱਖਿਆ ਸੀ ਸੁਣਵਾਈ ਤੇ ਰੱਖੀ ਨੀ ਸੀ ਉਹਨਾਂ ਨੇ ਸੋ ਇਸ ਕਰਕੇ ਅਸੀਂ ਨਹੀਂ ਗਏ ਇੱਥੋਂ ਤੱਕ ਕਿ ਜਿਹੜੇ ਇੱਕ ਚੈਨਲ ਦੇ ਵਿੱਚ ਜਿਹੜੇ ਦਵੇ ਨੇ ਉਹਨਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਅਸੀਂ ਇੱਕ ਦਿਨ ਦਾ ਸਮਾਂ ਮੰਗਿਆ ਸੀ ਸਾਨੂੰ ਨਹੀਂ ਦਿੱਤਾ ਗਿਆ ਹੁਣ ਪਤਾ ਨੀ ਕਿਸ ਹੱਦ ਤੱਕ ਉਹ ਰਿਕਾਰਡ ਤੇ ਹੈ ਨਹੀਂ ਹੈ ਇਹ ਨੀ ਪਤਾ ਤੇ ਸੋ ਉਹ ਵਕੀਲ ਨੀ ਗਏ ਉਹਨਾਂ ਨੇ ਪਹਿਲਾਂ ਹੀ ਕਰ ਸਕੇ ਕਿਉਂਕਿ ਅਸੀਂ ਸਾਡੇ ਤੇ ਬਾਈਂਡਿੰਗ ਨਾ ਹੋ ਜਾਏਗੀ ਤੇ ਕਮੇਟੀ ਇਸ ਕਰਕੇ ਉਹ ਗਏ ਨੀ ਤੇ ਉਹਨਾਂ ਨੇ ਜਿਹੜੀ ਕਮੇਟੀ ਹੈ ਉਸ ਨੂੰ ਪਹਿਲਾਂ ਹੀ ਮਨਾ ਕਰਤਾ ਸੀ ਕੱਲ ਪਰ ਅੱਜ ਜਦੋਂ ਕਮੇਟੀ ਦੇ ਮੈਂਬਰਾਂ ਦੇ ਨਾਂ ਆਏ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤੇ ਨੇ ਉਹ ਚਾਰੇ ਉਹ ਸ਼ਖਸੀਅਤਾਂ ਨੇ ਜਿਹਦੇ ਚ ਪੰਜਾਬ ਦੇ ਭੁਪਿੰਦਰ ਸਿੰਘ ਮਾਨ ਵੀ ਸ਼ਾਮਿਲ ਨੇ ਸ਼ੇਤਕਾਰੀ ਸੰਗਠਨ ਦੇ ਜੋਸ਼ੀ ਸੈਗੇ ਨੇ ਉਹ ਸ਼ਖਸ ਨੇ ਜਿਹਨਾਂ ਦਾ ਪਿਛਲਾ ਰਿਕਾਰਡ ਜੋ ਸਾਹਮਣੇ ਆਇਆ ਉਹ ਸਾਰੇ ਹੀ ਕਿਸੇ ਨਾ ਕਿਸੇ ਤਰ੍ਹਾਂ ਖੁੱਲ ਕੇ ਇਹਨਾਂ ਤਿੰਨਾਂ ਕਾਨੂੰਨਾਂ ਦੀ ਹਮਾਇਤ ਚ ਬੋਲਦੇ ਰਹੇ ਨੇ ਬਾਈ ਐਨ ਲਾਰ ਜੋ ਹਮਾਇਤ ਚ ਬੋਲਦੇ ਰਹੇ ਨੇ ਭੁਪਿੰਦਰ ਸਿੰਘ ਮਾਨ ਹੋਰਾਂ ਨੇ ਉਹਦੇ ਚ ਸੋਧਾਂ ਦੀ ਗੱਲ ਕੀਤੀ ਸੀ ਚਿੱਠੀ ਵੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਆਪਾਂ ਬਾਬੂਸ਼ਾਹੀ ਤੇ ਉਹਦੀ ਪਬਲਿਸ਼ ਵੀ ਕੀਤੀ ਸੀ ਬਿਲਕੁਲ ਤੇ ਉਹ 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 ਉਹਨਾਂ ਦੀ ਹਮਾਇਤ ਚ ਕਾਨੂੰਨਾਂ ਦੀ ਹਮਾਇਤ ਚ ਖੜੇ ਨੇ ਸੋ ਇਹ ਗੱਲ ਐਡਿਡ ਹੋ ਗਈ ਜਿਹੜੀ ਪਹਿਲਾਂ ਉਹਨਾਂ ਨੇ ਕਮੇਟੀ ਦੀ ਬਾਰੇ ਐਪਰੀਹੈਂਸ਼ਨ ਸੀ ਖਦਸ਼ਾ ਸੀ ਵੀ ਇਹ ਕਮੇਟੀ ਨਾਲ ਸਾਡਾ ਕੁਛ ਨਹੀਂ ਬਣਨਾ ਕਮੇਟੀ ਨੂੰ ਉਹਨਾਂ ਨੇ ਪਹਿਲੇ ਪ੍ਰਵਾਨ ਨਹੀਂ ਕੀਤਾ ਕਮੇਟੀ ਤੇ ਹੁਣ ਉਹ ਕਿਉਂਕਿ ਉਹਦੇ ਵਿੱਚ ਸ਼ਖਸੀਅਤਾਂ ਵੀ ਇਹੋ ਜਿਹੀਆਂ ਆ ਗਈਆਂ ਜਿਹੜੇ ਬਿੱਲਾਂ ਦੇ ਹਮਾਇਤੀ ਨੇ ਇਹ ਦੇਖੋ ਉਹ ਜਿਹੜੀ ਸੁਪਰੀਮ ਕੋਰਟ ਦੀ ਉਮੀਦ ਹੈ ਕਿ ਉਹ ਸਾਰਿਆਂ ਧਿਰਾਂ ਨਾਲ ਗੱਲ ਕਰਕੇ ਰਿਪੋਰਟ ਦੇਣ ਉਹ ਹੋ ਸਕਦਾ ਰਿਪੋਰਟ ਇੰਡੀਪੈਂਡੈਂਟ ਦੇਣ ਕਿਸਾਨਾਂ ਦਾ ਪੱਖ ਸੁਣ ਕੇ ਦੂਜਾ ਸੁਣ ਕੇ ਸਾਰਿਆਂ ਦਾ ਜੀ ਇਹ ਨਹੀਂ ਕਹਿ ਸਕਦੇ ਰਿਪੋਰਟ ਕਿਸ ਤਰ੍ਹਾਂ ਦੇਣਗੇ ਪਰ ਉਹਨਾਂ ਦਾ ਪਿਛਲਾ ਜਿਹੜਾ ਸਟੈਂਡ ਹੈ ਉਹ ਸਵਾਲ ਖੜੇ ਕਰਦਾ ਕਿ ਜਿਹੜੇ ਮੈਂਬਰ ਕਮੇਟੀ ਦੇ ਜਿਹੜੇ ਮਾਹਰ ਜਾਂ ਕਿਸਾਨ ਨੇਤਾ ਉਹ ਪਹਿਲਾਂ ਉਹਨਾਂ ਦੇ ਬਿੱਲਾਂ ਦੇ ਹੱਕ ਚ ਹੀ ਨੇ ਕਾਨੂੰਨਾਂ ਦੇ ਹੱਕ ਚ ਹੀ ਨੇ
ਜੀ ਤੇ ਫਿਰ ਉਹਨਾਂ ਦੇ ਕੁਐਸਚਨ ਕਿੱਦਾਂ ਕਰਨਗੇ ਉਹ, ਬਲ ਮਤਲਬ ਉਹਨਾਂ ਦੀ ਸਾਹਿਬ, ਕ੍ਰੈਡੀਬਿਲਿਟੀ, ਭਰੋਸੇਯੋਗਤਾ ਤੇ ਸਵਾਲ ਖੜੇ ਹੋ ਗਏ। ਮੈਂ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਜੋ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਨਾ ਜੋ ਚਾਰੇ ਸਾਡੀ ਇਸ ਵਕਤ ਸਕਰੀਨ ਦੇ ਉੱਤੇ ਜੋ ਕਮੇਟੀ ਮੈਂਬਰ ਨੇ, ਚਾਰ ਜਿਹਨੇ ਕਮੇਟੀ ਮੈਂਬਰਾਂ ਦੇ ਅਸੀਂ ਨਾਂ ਵੀ ਤੁਹਾਨੂੰ ਦੱਸਣੇ। ਇੱਕ ਬੱਲੀ ਸਾਹਿਬ ਨੇ ਦੱਸਿਆ ਕਿ ਭੁਪਿੰਦਰ ਸਿੰਘ ਮਾਨ, ਮੈਂ ਇਹਨਾਂ ਦੇ ਬਾਰੇ ਥੋੜ੍ਹਾ ਜਿਹਾ ਵੇਰਵਾ ਦੇ ਦੇਵਾਂ, ਨਾਮ ਜ਼ਰੂਰ ਦੇਣਾ ਚਾਹੁੰਦਾ ਮੈਂ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਇਸ ਵਕਤ। ਪਹਿਲੀ ਜੋ ਫੋਟੋ ਤੁਸੀਂ ਤਸਵੀਰ ਦੇਖ ਰਹੇ ਹੋ ਇਹ ਭੁਪਿੰਦਰ ਸਿੰਘ ਮਾਨ ਨੇ ਜੋ ਨੈਸ਼ਨਲ ਪ੍ਰੈਜ਼ੀਡੈਂਟ ਨੇ ਭਾਰਤੀ ਕਿਸਾਨ ਯੂਨੀਅਨ ਦੇ, ਅਤੇ ਦੂਸਰੀ ਜੋ ਤਸਵੀਰ ਉਹਨਾਂ ਦੇ ਨਾਲ ਹੈ ਉਹ ਹੈ ਅਨਿਲ ਘਨਵਤ, ਪ੍ਰੈਜ਼ੀਡੈਂਟ ਆਫ ਸ਼ਿਤਕਾਰੀ ਸੰਗਠਨ ਜੋ ਮਹਾਰਾਸ਼ਟਰ ਦਾ ਮਹਾਰਾਸ਼ਟਰ ਬੇਸਡ ਇੱਕ ਫਾਰਮ ਯੂਨੀਅਨ ਹੈ। ਅਤੇ ਤੀਸਰੀ ਤਸਵੀਰ ਹੈ ਜੋ ਅਸ਼ੋਕ ਗੁਲਾਟੀ ਦੀ ਹੈ ਜੋ ਐਗਰੀਕਲਚਰਲ ਇਕਨੋਮਿਸਟ ਨੇ। ਅਤੇ ਚੌਥੀ ਅਤੇ ਆਖਰੀ ਤਸਵੀਰ ਹੈ ਜੋ ਉਹ ਤੁਸੀਂ ਦੇਖ ਰਹੇ ਹੋ, ਚੌਥੀ ਅਤੇ ਆਖਰੀ ਤਸਵੀਰ ਤੁਸੀਂ ਦੇਖ ਰਹੇ ਹੋ ਪ੍ਰਮੋਦ ਕੁਮਾਰ ਜੋਸ਼ੀ ਜੋ ਡਾਇਰੈਕਟਰ ਨੇ ਨੈਸ਼ਨਲ ਸੈਂਟਰ ਫੋਰ ਐਗਰੀਕਲਚਰ ਇਕੋਨਮਿਕਸ ਐਂਡ ਪੋਲਿਸੀ ਰਿਸਰਚ ਦੇ। ਮਿਲ ਸਾਹਿਬ ਇਹ ਚਾਰੇ ਨਾਮ ਨੇ, ਇਹਨਾਂ ਦੇ ਉੱਤੇ ਜਦੋਂ ਪ੍ਰੈਸ ਕਾਨਫਰੰਸ ਅੱਜ ਕੀਤੀ ਗਈ ਕਿਸਾਨਾਂ ਵੱਲੋਂ ਤਾਂ ਉਹਨਾਂ ਨੇ ਬੜੀ ਇੱਕ ਆਪਣੇ ਇਹ ਨਾਵਾਂ ਦੇ ਉੱਤੇ ਵੀ ਇੱਕ ਖਦਸ਼ਾ ਜਿਤਾਇਆ, ਪਲੱਸ ਜੋ ਤੁਸੀਂ ਗੱਲ ਦੱਸ ਵੀ ਚੁੱਕੇ ਹੋ ਕਿ ਪਹਿਲਾਂ ਹੀ ਹਮਾਇਤ ਕਰ ਚੁੱਕੇ ਨੇ, ਔਰ ਦੂਸਰੇ ਨੰਬਰ ਦੇ ਉੱਤੇ ਉਹਨਾਂ ਨੇ ਇਹ ਵੀ ਸਪਸ਼ਟ ਕਰ ਦਿੱਤਾ ਸੀ, ਕਿਸਾਨਾਂ ਨੇ ਇਹ ਵੀ ਸਪਸ਼ਟ ਕੀਤਾ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਕਿ ਚਾ ਭਾਵੇਂ ਉਹਨਾਂ ਦੇ ਹੱਕ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਭਾਵੇਂ ਕੋਈ ਇਸ ਤਰ੍ਹਾਂ ਦਾ ਪੈਨਲਿਸਟ ਬਣਦੇ ਜਾਂ ਕਮੇਟੀ ਮੈਂਬਰ ਬਣਦੇ ਹੋ ਤਾਂ ਵੀ ਆਪਣੇ ਸਟੈਂਡ ਦੇ ਉੱਤੇ ਵਿਜੇਦ ਰਹਿੰਦੇ, ਤਾਂ ਵੀ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਛੱਟਣ ਵਾਲੇ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਦੇਖੋ ਉਹਨਾਂ ਨੇ ਦੋ ਗੱਲਾਂ ਕਲੀਅਰ ਕਰਤੀਆਂ ਨੇ ਬਿਲਕੁਲ, ਕਿ ਬੇਸ਼ੱਕ ਸੁਪਰੀਮ ਕੋਰਟ ਦੇ ਜੋ ਸਟੇ ਲਾਈ ਹੈ ਉਹਦਾ ਅਸੀਂ ਵੈਲਕਮ ਕਰਦੇ ਹਾਂ, ਇਹ ਵੀ ਉਹਨਾਂ ਨੇ ਕਿਹਾ ਜੀ। ਤੇ ਪਰ ਸਾਡਾ ਸਟੈਂਡ ਇਹ ਆ ਵੀ ਅਸੀਂ ਸਟੇ ਦੀ ਨਹੀਂ, ਅਸੀਂ ਰਿਪੀਲ ਕਰ ਚਾਹੁੰਦੇ ਹਾਂ ਵੀ ਰਿਪੀਲ ਹੋਣ ਕਾਨੂੰਨ ਹੋਏ, ਸਾਡਾ ਉਹੀ ਸਟੈਂਡ ਹੈ, ਅਸੀਂ ਉਸ ਵਾਸਤੇ ਅੰਦੋਲਨ ਕਰ ਰਹੇ ਹਾਂ, ਉਸ ਵਾਸਤੇ ਮੋਰਚਾ ਲਾਇਆ ਤੇ ਉੱਥੇ ਖੜੇ ਹਾਂ ਜੀ, ਉਦੋਂ ਘੱਟ ਅਸੀਂ ਐਕਸੈਪਟ ਨਹੀਂ ਕਰਦੇ। ਬਿਲਕੁਲ। ਦੂਜਾ ਉਹਨਾਂ ਨੇ ਕਿ ਕਮੇਟੀ ਜਿਹੜੀ ਹੈ ਉਹਨੂੰ ਅਸੀਂ ਨਾ ਮਨਜ਼ੂਰ ਕਰਦੇ ਹਾਂ ਤੇ ਨਾ ਹੀ ਅਸੀਂ ਇਹਨੂੰ ਕੋਆਪਰੇਟ ਕਰਾਂਗੇ, ਨਾ ਅਸੀਂ ਇਹਦੇ ਕੋਲ ਜਾਵਾਂਗੇ, ਅਸੀਂ ਕਿਸੇ ਕਮੇਟੀ ਕੋਲੇ ਨਹੀਂ ਜਾਣਾ, ਕਿਉਂਕਿ ਸਾਡਾ ਤਾਂ ਬੜਾ ਕਲੀਅਰ ਹੈਗਾ ਕਿ ਅਸੀਂ ਉਹਨੂੰ ਰਿਪੀਲ ਕਰਨ ਦੀ ਮੰਗ ਕਰਦੇ ਹਾਂ, ਕਿਉਂਕਿ ਪਹਿਲਾਂ ਜਿਹੜੀ ਸੋਧਾ ਦਾ ਤਾਂ ਸਰਕਾਰ ਹੀ ਕਹਿ ਰਹੀ ਸੀ ਕਰ ਦਿੰਦੇ ਹਾਂ, ਬਿਲਕੁਲ, ਫਿਰ ਉੱਥੇ ਹੀ ਮਸਲਾ ਖੜਾ। ਤੇ ਅਗਲੀ ਗੱਲ ਉਹਨਾਂ ਨੇ ਕਹੀ ਕਿ ਸਾਡਾ ਜਿਹੜਾ ਐਜੀਟੇਸ਼ਨ ਹੈ, ਸਾਡਾ ਮੋਰਚਾ ਹੈ, ਸਾਡਾ ਅੰਦੋਲਨ ਹੈ, ਉਹ ਪਹਿਲਾਂ ਵਾਂਗੂ ਹੀ ਜਾਰੀ ਰਹੇਗਾ। ਸੋ ਤਿੰਨ ਐਲਾਨ ਉਹਨਾਂ ਨੇ ਬੜੇ ਸਪਸ਼ਟ ਕੀਤੇ ਨੇ। ਚੌਥਾ ਉਹਨਾਂ ਨੇ ਸਵਾਲ ਦੇ ਜਵਾਬ ਚ ਇਹ ਪੁੱਛਿਆ ਗਿਆ ਸੀ ਕਿ ਤੁਸੀਂ 15 ਜਨਵਰੀ ਦੀ ਮੀਟਿੰਗ ਜਾਓਗੇ, ਉਹ ਕਹਿੰਦੇ ਜਾਵਾਂਗੇ, ਜਿਹੜੀ ਸਰਕਾਰ ਨੇ ਬੁਲਾਈ ਹੋਈ ਮੀਟਿੰਗ ਪਹਿਲਾਂ ਦੀ ਤੈਅ ਹੈ ਕਿ ਉਹ ਚ ਜਾਵਾਂਗੇ। ਸੋ ਅੱਜ ਦੇ ਜਿਹੜੇ ਸੁਪਰੀਮ ਕੋਰਟ ਦੇ ਜਿਹੜੀ ਦਖਲ ਅੰਦਾਜ਼ੀ ਹੋਈ ਉਹਦੇ ਨਾਲ ਜਿਹੜਾ ਦਖਲ ਦਿੱਤਾ ਇਸ ਮਸਲੇ ਚ, ਫੈਸਲਾ ਹੋਇਆ, ਵਰਡਿਕਟ ਹੋਇਆ, ਉਹਦੇ ਨਾਲ ਕਿਸਾਨ ਜਿਹੜਾ ਮੋਰਚਾ ਸੀ ਜਾਂ ਲਿਆ ਸੀ ਉਹਨੂੰ ਉਹਦਾ ਉੱਥੇ ਖੜਾ ਉਹਨਾਂ ਦੇ। ਹਾਂ, ਬੀਜੇਪੀ ਨੂੰ, ਬੀਜੇਪੀ ਦੇ ਲੀਡਰਾਂ ਨੂੰ, ਹੋਰ ਧਿਰਾਂ ਨੂੰ, ਸਰਕਾਰ ਨੂੰ ਇਹ ਕਹਿਣ ਦਾ ਮੌਕਾ ਜ਼ਰੂਰ ਮਿਲ ਗਿਆ ਕਿ ਹੁਣ ਤੁਹਾਡਾ ਗੱਲ ਇੰਨੀ ਮੰਨ ਲਈ ਸੁਪਰੀਮ ਕੋਰਟ ਜਿਹੜੀ ਸਰਵਉੱਚ ਅਦਾਲਤ ਹੈ ਉਹਦਾ ਫੈਸਲਾ ਹਰ ਇੱਕ ਨੂੰ ਮੰਨਣਾ ਚਾਹੀਦਾ ਹੈ, ਸਾਰੇ ਸਤਿਕਾਰ ਕਰਦੇ ਆ ਅਦਾਲਤਾਂ ਦਾ, ਇਹ ਠੀਕ ਹੈ ਬਿਲਕੁਲ, ਪਰ ਉਹਨਾਂ ਨੂੰ ਬੀਜੇਪੀ ਨੂੰ ਇਹ ਗੱਲ ਸਰਕਾਰ ਨੂੰ ਕਹਿਣ ਦਾ ਮੌਕਾ ਮਿਲ ਗਿਆ, ਸਰਕਾਰ ਬੀਜੇਪੀ ਦਾ ਬਿਆਨ ਵੀ ਆ ਗਿਆ ਪੰਜਾਬ ਦੇ ਪ੍ਰਧਾਨ ਦਾ ਕਿ ਹੁਣ ਕਿਸਾਨਾਂ ਨੂੰ ਆਪਣਾ ਵਾਪਸ ਖਤਮ ਕਰ ਦੇਣਾ ਚਾਹੀਦਾ ਅੰਦੋਲਨ, ਤੁਹਾਡੀ ਗੱਲ ਵੀ ਮੰਨ ਲਈ ਹੈ, ਸਟੇ ਹੋ ਗਏ ਨੇ ਤੇ ਸੁਪਰੀਮ ਕੋਰਟ ਕਮੇਟੀ ਬਣਾਈ, ਉਹਦੇ ਅੱਗੇ ਤੁਸੀਂ ਉਹਦੇ ਅੱਗੇ ਜਾਓ ਤੇ ਸਾਰੇ ਮਸਲਾ ਇਸ ਤਰ੍ਹਾਂ ਹੱਲ ਹੋ ਜਾਏਗਾ। ਤੋ ਵੱਖ ਵੱਖ ਰਿਐਕਸ਼ਨ ਆਏ ਨੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਆਪਣੀ 14 ਜਨਵਰੀ ਨੂੰ ਕੈਬਨਿਟ ਮੀਟਿੰਗ ਰੱਖੀ ਹੈ, ਉਹਨਾਂ ਦੇ ਪਬਲਿਕ ਅਜੇ ਰਿਐਕਸ਼ਨ ਕੋਈ ਨਹੀਂ ਆਇਆ, ਕਾਂਗਰਸ ਪਾਰਟੀ ਨੇ ਤਾਂ ਉਹ ਥੋੜਾ ਜਿਹਾ ਵੱਖਰੀ ਤਰ੍ਹਾਂ ਦਾ ਰਿਐਕਸ਼ਨ ਦਿੱਤਾ, ਪਰ ਕੈਪਟਨ ਅਮਰਿੰਦਰ ਸਿੰਘ ਨੇ ਅਜੇ ਨਹੀਂ ਦਿੱਤਾ ਕੋਈ ਰਿਐਕਸ਼ਨ, ਉਹਨਾਂ ਨੇ ਸ਼ਾਇਦ ਉਹ ਕੈਬਨਿਟ ਮੀਟਿੰਗ ਤੋਂ ਬਾਅਦ ਦੇਣਗੇ ਜਾਂ ਕੱਲ੍ਹ ਦੇਣਗੇ ਅਜੇ, ਕਿਉਂਕਿ ਜੱਜਮੈਂਟ ਦੀ ਕਾਪੀ ਵੀ ਬਾਅਦ ਚ ਆਈ ਹੈ ਨਾ, ਪਹਿਲਾਂ ਉਹਦਾ ਅਨਾਊਂਸਮੈਂਟ ਆ ਗਈ ਸੀ। ਸੋ ਵੱਖ ਵੱਖ ਤਰ੍ਹਾਂ ਦੇ ਰਿਐਕਸ਼ਨ ਆ ਰਹੇ ਨੇ ਤੇ ਕਮੇਟੀ ਬਾਰੇ, ਕਿਉਂਕਿ ਕਿਸਾਨਾਂ ਕੱਲ੍ਹ ਜਦੋਂ ਹੋਈ ਸੀ ਉਦੋਂ ਸੁਪਰੀਮ ਕੋਰਟ ਨੇ ਕਮੇਟੀ ਦੀ ਗੱਲ ਕੀਤੀ ਤਾਂ ਵਕੀਲਾਂ ਨੇ ਕਿਹਾ ਕਿ ਅਸੀਂ ਆਪਣੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਪੁੱਛ ਕੇ ਦੱਸਾਂਗੇ ਸਾਡੇ ਕੋਲ ਨਹੀਂ। ਉਹਨਾਂ ਨੇ ਕਮੇਟੀ ਨੇ ਅੱਜ ਉਹ ਗਏ ਨੀ ਵਕੀਲ, ਤੇ ਉਹ ਸੁਪਰੀਮ ਕੋਰਟ ਨੇ ਆਪਣੇ ਲੈਵਲ ਤੇ ਉਹ ਕਮੇਟੀ ਅਨਾਊਂਸ ਕਰਤੀ ਹੈ। ਸੋ ਕਿਸਾਨਾਂ ਦੀ ਉਹ ਕਮੇਟੀ ਦੇ ਮਾਮਲੇ ਚ ਕਿਸਾਨਾਂ ਦੀ ਜਿਹੜੀ ਰਾਇ ਸੀ ਜਾਂ ਕਿਸਾਨ ਜਥੇਬੰਦੀਆਂ ਦੀ ਰਾਇ ਸੀ ਉਹ ਤਾਂ ਉੱਥੇ ਰਿਕਾਰਡ ਹੀ ਨਹੀਂ ਹੋਈ, ਠੀਕ ਹੈ ਨਾ, ਉਹਦਾ ਰਿਕਾਰਡ ਹੀ ਨਹੀਂ ਹੋਈ। ਸੋ ਸੁਪਰੀਮ ਕੋਰਟ ਨੇ ਆਪਣਾ ਉਹ ਵਰਡਿਕਟ ਦੇਤਾ,
ਸੋ ਨਤੀਜਾ ਜਿਹੜਾ ਉਹ ਇਹ ਨਿਕਲਿਆ ਕਿ ਇਹਦੇ ਚ ਕਿ ਉਹ ਉੱਥੇ ਖੜੀ ਆ ਗੱਲ ਐਜੀਟੇਸ਼ਨ ਦਾ ਖਤਮ ਹੋਣ ਦੀ ਜਾਂ ਢਿੱਲੀ ਪੈਂਦੀ ਵਾਪਸ ਹੋਣ ਦੀ ਗੱਲ ਹੀ ਹੋਈ ਬਿਲਕੁਲ ਇਹ ਤਾਂ ਹੋਇਆ ਸਰ ਇੱਕ ਮੈਂ ਇੱਥੇ ਸਵਾਲ ਕਰਨਾ ਚਾਹਾਂਗਾ ਤੁਸੀਂ ਜੋ ਗੱਲਾਂ ਦੱਸੀਆਂ ਨੇ ਕਿ ਜੋ ਕੋਰਟ ਹੈ ਕੋਰਟ ਨੇ ਇੱਕ ਆਪਣਾ ਫੈਸਲਾ ਸੁਣਾ ਦਿੱਤਾ ਅਤੇ ਆਪਣੇ ਵੱਲੋਂ ਜੋ ਕਿਸਾਨਾਂ ਨੂੰ ਇਹ ਅਪੀਲ ਜਾਂ ਇੱਕ ਤਰ੍ਹਾਂ ਨਾਲ ਸੁਝਾਅ ਵੀ ਉਮੀਦ ਜ਼ਾਹਰ ਕੀਤੀ ਆ ਸੁਪਰੀਮ ਕੋਰਟ ਨੇ ਕਿ ਕਿਸਾਨ ਜੋ ਬਜ਼ੁਰਗ ਨੇ ਜਾਂ ਮਾਤਾਵਾਂ ਬੈਠੀਆਂ ਨੇ ਉਹ ਉਹਨਾਂ ਨੂੰ ਸ਼ਾਇਦ ਘਰਾਂ ਨੂੰ ਭੇਜ ਦੇਣ ਜਾਂ ਜੋ ਵੀ ਇਹ ਗੱਲਾਂ ਇਹਨਾਂ ਦੇ ਵਿੱਚ ਹੋਈਆਂ ਨੇ ਦੂਜੇ ਨੰਬਰ 'ਤੇ ਇੱਕ ਬੜਾ ਅਹਿਮ ਗੱਲ ਹੋ ਜਾਂਦੀ ਹੈ ਇੱਕ ਮੈਂ ਇਹ ਚੀਜ਼ ਸਮਝਦਾ ਕਿਉਂਕਿ ਇਹਦੇ ਵਿੱਚ ਨਾ ਜਦੋਂ ਅੱਜ ਪ੍ਰੈਸ ਕਾਨਫਰੰਸ ਵੀ ਹੋਈ ਡਾਕਟਰ ਦਰਸ਼ਨਪਾਲ ਨੇ ਅਤੇ ਹੋਰਨਾਂ ਕਿਸਾਨ ਆਗੂਆਂ ਨੇ ਵੀ ਇਸ ਨੂੰ ਆਪਦੀ ਜਿੱਤ ਮੰਨਿਆ ਹੈ ਉਹਨਾਂ ਨੇ ਕਿਹਾ ਕਿ ਇੱਕ ਸੁਪਰੀਮ ਕੋਰਟ ਦਾ ਉਹਨਾਂ ਦੇ ਪੱਖ ਦੇ ਵਿੱਚ ਫੈਸਲਾ ਇੱਕ ਇੱਕ ਚੀਜ਼ ਪੱਖ ਦੇ ਵਿੱਚ ਇੱਕ ਗੱਲ ਇਹ ਸਾਹਮਣੇ ਆਈ ਕਿ ਉਹਨਾਂ ਨੇ ਕਿਹਾ ਕਿ ਜੋ ਅੰਦੋਲਨ ਕਰ ਰਹੇ ਨੇ ਉਹਨਾਂ ਨੂੰ ਹਾਈ ਹੱਕ ਹੈ ਅਤੇ ਰਾਈਟ ਹੈ ਇਹ ਅੱਜ ਡਾਕਟਰ ਦਰਸ਼ਨਪਾਲ ਦੀ ਰਿਕਾਰਡਡ ਗੱਲ ਹੈ ਅਤੇ ਇੱਕ ਇਹ ਅਤੇ ਦੂਜਾ ਉਹਨਾਂ ਨੇ 26 ਜਨਵਰੀ ਬਾਰੇ ਉਹਨਾਂ ਨੇ ਬੜੀ ਗੱਲ ਕਲੀਅਰ ਕਰ ਦਿੱਤੀ ਹੈ ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵੀ ਇਹੀ ਗੱਲ ਕਹੀ ਸੀ ਪਰ ਇੱਕ ਹਾਈਪ ਕ੍ਰੀਏਟ ਕੀਤੀ ਗਈ ਹੈ ਚਾਹੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਰਾਹੀਂ ਕਿ 26 ਜਨਵਰੀ ਨੂੰ ਲਾਲ ਕਿਲੇ ਦੇ ਉੱਤੇ ਜਾ ਕੇ ਕਿਸਾਨ ਝੰਡਾ ਚੜ੍ਹਾਉਣਗੇ ਜਾਂ ਫਿਰ ਇਸ ਤਰ੍ਹਾਂ ਦੀਆਂ ਕਈ ਗੱਲਾਂ ਸਾਹਮਣੇ ਆਈਆਂ ਪਰ ਉਸ ਦੇ ਉੱਤੇ ਵੀ ਅੱਜ ਕਿਸਾਨ ਆਗੂਆਂ ਨੇ ਜਾਂ ਆਪਾਂ ਬਲਵੀਰ ਸਿੰਘ ਰਾਜੇਵਾਲ ਦੀ ਗੱਲ ਮੈਂ ਕਰ ਲਵਾਂ ਤਾਂ ਉਹਨਾਂ ਨੇ ਬੜੀ ਸਪਸ਼ਟ ਗੱਲ ਕਰ ਦਿੱਤੀ ਹੈ ਇਹਨਾਂ ਦੋਵਾਂ ਗੱਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਇੱਕ ਤਾਂ ਪੀਸਫੁੱਲ ਅੰਦੋਲਨ ਨੂੰ ਅਤੇ 26 ਜਨਵਰੀ ਵਾਲੀ ਪਰੇਡ ਦੇ ਬਾਰੇ ਇਹਨੂੰ ਕਿਵੇਂ ਦੇਖਦੇ ਹੋ ਇਸ ਦੇ ਨਾਲ ਹੀ ਦੋ ਮੁੱਦੇ ਉੱਥੇ ਸੁਪਰੀਮ ਕੋਰਟ ਦੀ ਜਿਹੜੀ ਜਦੋਂ ਕੱਲ ਬਹਿਸ ਸੀ ਉਹਦੇ ਚ ਉਠਾਏ ਗਏ ਇੱਕ ਇਹ ਕਿ ਇਹਦੇ ਵਿੱਚ ਖਾਲਿਸਤਾਨੀ ਵੜ ਗਏ ਨੇ ਬਿਲਕੁਲ ਤੇ ਉਹਦੇ ਚ ਜਿਹੜੇ ਪੰਨੂ ਦੇ ਬੰਦੇ ਸਿਕਸ ਫੋਰ ਜਸਟਿਸ ਵਾਲੇ ਆ ਗਏ ਨੇ ਤੇ ਇਹ ਗੜਬੜ ਹੋਏਗੀ ਇੱਕ ਤਾਂ ਉਹ ਹੋ ਗਈ ਜੀ ਉਹਦੇ ਬਾਰੇ ਚੀਫ ਜਸਟਿਸ ਨੇ ਅਦਾਲਤ ਨੇ ਜਿਹੜੇ ਆਪਣੇ ਸਰਕਾਰੀ ਵਕੀਲ ਸੀਗੇ ਕੇ ਜੀ ਸੀ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਨਫਰਮ ਕਰੋ ਉਹਦਾ ਪੁਸ਼ਟੀ ਕਰੋ ਮਤਲਬ ਉਹਦਾ ਸਬੂਤ ਦਿਓ ਤੇ ਉਹ ਦੇ ਨਹੀਂ ਸਕੇ ਕੋਈ ਦਿੱਤਾ ਨਹੀਂ ਉਹਨਾਂ ਨੇ ਇਹ ਤਾਂ ਇਹ ਹੈ ਜੋ ਪਹਿਲਾਂ ਵੀ ਕੋਸ਼ਿਸ਼ ਹੁੰਦੀ ਰਹੀ ਵੀ ਇਹਨੂੰ ਗਰਦਾਨ ਦਿਓ ਦੇਖੋ ਹੋ ਸਕਦਾ ਕੋਈ ਆ ਗਿਆ ਹੋਵੇ ਉਹਨਾਂ ਨੇ ਕਿਹਾ ਕਿ ਫੂਲਕਾ ਨੇ ਕਿਹਾ ਕੋਈ ਸਾਜਿਸ਼ ਹੀ ਹੋ ਸਕਦੀ ਹੈ ਜੇ ਕੋਈ ਆ ਗਿਆ ਤਾਂ ਵੈਸੇ ਤਾਂ ਜਿਹੜੀ ਪੁਰਅਮਨ ਹੈ ਮੂਵਮੈਂਟ ਇਹਦੇ ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੋਈ ਤੇ ਦੂਜਾ ਜਿਹੜਾ 26 ਜਨਵਰੀ ਦਾ ਹਊਆ ਮਤਲਬ ਹਊਆ ਬਣਾਇਆ ਉਹਨਾਂ ਨੇ ਕਿਹਾ ਕਿ ਹਊਆ ਬਣਾਇਆ ਗਿਆ ਸੀ ਕਿ ਪਤਾ ਨੀ ਲਾਲ ਕਿਲੇ ਤੇ ਕਬਜ਼ਾ ਕਰਨਗੇ ਦਿੱਲੀ ਤੇ ਕਰਨਗੇ ਉਹ ਚ ਮਤਲਬ ਵਾਇਲੈਂਸ ਹੋ ਜਾਏਗੀ ਕਿ ਜਿਹੜਾ ਨੈਸ਼ਨਲ ਪ੍ਰਾਈਡ ਵਾਲਾ ਦਿਨ ਉਹਨੂੰ ਖਰਾਬ ਕਰਨਗੇ ਇਹ ਮਸਲਾ ਇਹਦੇ ਬਾਰੇ ਸੁਪਰੀਮ ਕੋਰਟ ਨੇ ਕੋਈ ਆਪਣਾ ਉਹ ਨਹੀਂ ਦਿੱਤਾ ਉਹਨੇ ਕਿਹਾ ਵੀ ਦਿੱਲੀ ਪੁਲਿਸ ਦੇ ਲਾ ਐਂਡ ਆਰਡਰ ਦਾ ਮਸਲਾ ਅਸੀਂ ਉਹ ਚ ਦਖਲ ਨਹੀਂ ਦਿੰਦੇ ਠੀਕ ਹੈ ਤੇ ਉਹ ਕਰੇਗੀ ਹੁਣ ਉਹ ਪੁਲਿਸ ਜਿਹੜੀ ਥਾਂ ਬਾਰੇ ਵੀ ਸੀਗੀ ਵੀ ਦਿੱਲੀ ਪੁਲਿਸ ਨੂੰ ਅਰਜ਼ੀ ਦੇ ਸਕਦੇ ਉਹ ਜੇ ਉੱਥੇ ਉਹਨਾਂ ਨੇ ਅਗਲੇ ਧਰਨਾ ਦੇਣਾ ਜੀ ਤੇ ਇਹ ਨੇਤਾਵਾਂ ਨੇ ਸਪਸ਼ਟ ਕੀਤਾ ਕਿ ਸਾਡਾ ਕੋਈ ਇਹੋ ਜਿਹਾ ਇਰਾਦਾ ਨਹੀਂ ਸਾਡਾ ਪੁਰਅਮਨ ਹੋਏਗਾ ਅਸੀਂ ਅਜੇ ਤਾਂ ਆਪਣਾ ਪ੍ਰੋਗਰਾਮ ਜਿਹੜਾ ਕਿਸ ਤਰ੍ਹਾਂ ਅਸੀਂ ਜਾਣਾ ਕਿਤੇ ਵੀ ਨਹੀਂ ਉਹ 15 ਤਰੀਕ ਨੂੰ ਅਸੀਂ 15 ਤਰੀਕ ਤੋਂ ਬਾਅਦ ਅਸੀਂ ਇਹਦਾ ਵੇਰਵਾ ਦੇਵਾਂਗੇ ਪਹਿਲਾਂ ਵੀ ਟਰੈਕਟਰ ਮਾਰਚ ਕੀਤਾ ਉਹਨਾਂ ਨੇ ਬਿਲਕੁਲ ਉਹ ਪੁਰਅਮਨ ਸੀ ਬਿਲਕੁਲ ਪੀਸਫੁਲ ਸੀ ਤੇ ਹੁਣ ਉਹ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ ਇਹ ਉਹਨਾਂ ਨੇ ਖਦਸ਼ਾ ਜ਼ਾਹਰ ਕਰਨ ਜਿਹੜੇ ਖਦਸ਼ੇ ਜ਼ਾਹਰ ਕੀਤੇ ਸਰਕਾਰ ਨੇ ਉਹਨਾਂ ਨੂੰ ਦੂਰ ਕਰਨ ਦਾ ਯਤਨ ਕੀਤਾ ਪਰ ਗੱਲ ਇੱਥੇ ਰੁਕਣੀ ਨਹੀਂ ਹੈ ਕਿਉਂਕਿ ਪਹਿਲਾਂ ਵੀ ਕੋਸ਼ਿਸ਼ ਹੁੰਦੀ ਰਹੀ ਹੈ ਬਿਆਨ ਆਉਂਦੇ ਰਹੇ ਨੇ ਇੱਥੋਂ ਤੱਕ ਜਿਹੜੇ ਪੰਜਾਬ ਦੇ ਨੇਤਾ ਨੇ ਉਹ ਵੀ ਠੱਪੇ ਲਾਉਣ ਲੱਗ ਗਏ ਨੇ ਵੀ ਇਹ ਮਾਓਵਾਦੀ ਨਕਸਲਵਾਦੀ ਜਿਹੜੇ ਭਾਰੂ ਹੋ ਗਏ ਨੇ ਤੇ ਹੁਣ ਜ਼ਿਆਦਾ ਜ਼ੋਰ ਨਾਲ ਹੋਏਗੀ ਲੱਗਦਾ ਸੁਪਰੀਮ ਕੋਰਟ ਦੇ ਬਾਰੇ ਤੋਂ ਬਾਅਦ ਕਹਿਣਗੇ ਵੀ ਦੇਖੋ ਹੁਣ ਸੁਪਰੀਮ ਕੋਰਟ ਨੇ ਉਹ ਵੀ ਕਰਦਾ ਫਿਰ ਵੀ ਨਹੀਂ ਮੰਨਦੇ ਇਹ ਸੋ ਉਹਨਾਂ ਨੂੰ ਮੌਕਾ ਮਿਲੇਗਾ ਲੀਡਰਸ਼ਿਪ ਨੂੰ ਅਟੈਕ ਕਰਨ ਦਾ ਜਾਂ ਲੀਡਰਸ਼ਿਪ ਨੂੰ ਕੁਐਸਚਨ ਮਾਰਕ ਕਰਨ ਲਾਉਣ ਦਾ ਇਹ ਹੋਏਗਾ ਪਰ ਹਰਿਆਣੇ ਵਾਲੀ ਘਟਨਾ ਤੋਂ ਬਿਨਾਂ ਜਿਹੜੀ ਹਰਿਆਣੇ ਵਾਲੀ ਘਟਨਾ ਜਿਹੜੀ ਜਿਹੜੇ ਬਾਰੇ ਬਹੁਤ ਸਵਾਲ ਉੱਠ ਰਹੇ ਨੇ ਵੀ ਉਹ ਕਿਉਂ ਹੋਈ ਕਿਵੇਂ ਹੋਈ ਤੇ ਉਹ ਜਿਹੜੇ ਲੀਡਰ ਹਰਿਆਣੇ ਦੇ ਨੇ ਮੇਰੇ ਖਿਆਲ ਅੱਜ ਉਹ ਉਹਦੇ ਵਿੱਚ ਪ੍ਰੈਸ ਕਾਨਫਰੰਸ ਮੈਨੂੰ ਦਿਸੇ ਵੀ ਮੈਨੂੰ ਹਾਂਜੀ ਤੇ ਉਹ ਬੜੀ ਜਿਵੇਂ ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਉਹ ਕਿਸਾਨ ਜਿਹੜੀ ਮੂਵਮੈਂਟ ਵਾਸਤੇ ਨੁਕਸਾਨ ਦੇਣ ਵਾਲੀ ਸੀ ਬਿਲਕੁਲ ਹੋਈ ਬਿਲਕੁਲ ਇਸ ਤਰ੍ਹਾਂ ਹੋਈ ਸੀ ਭੰਨਤੋੜ ਹੋਈ ਜਿਸ ਤਰ੍ਹਾਂ ਤੇ ਬਾਕੀ ਬਾਈ ਐਂਡ ਲਾਰਜ ਜਿਹੜੀ ਹੈ ਉਹ ਪੀਸਫੁਲ ਹੈਗੀ ਹੈ ਸੋ ਉਹਨਾਂ ਨੇ ਆਪਣਾ ਪੱਖ ਸਪਸ਼ਟ ਕੀਤਾ ਅਜੇ ਅੱਗੇ ਕਿਸ ਤਰ੍ਹਾਂ ਉਹ ਹੁੰਦਾ 26 ਜਨਵਰੀ ਅਜੇ ਦੂਰ ਹੈ ਉਸ ਤੋਂ ਪਹਿਲਾਂ ਸ਼ਾਇਦ ਉਸ ਤੋਂ ਪਹਿਲਾਂ ਤਾਂ ਮੀਟਿੰਗ ਵੀ ਹੋਣੀ 15 ਦੀ ਕਈ ਕੁਛ ਹੋਣਾ ਬਲ ਸਾਹਿਬ ਇਹ ਗੱਲਾਂ ਤੋਂ ਆਪਾਂ ਜੇ ਹੁਣ ਮੇਨ ਮੁੱਦੇ ਦੇ ਉੱਤੇ ਆਈਏ ਮੇਨ ਗੱਲ ਦੇ ਉੱਤੇ ਆਈਏ ਕਿ
सुप्रीम कोर्ट ने अपना फैसला सुना दिता, स्टे उन्होंने लगा दिती है। तो हुण मेन मैं तुहाडी राय जानना चाहूँगा, ये उत्ते जो साडे व्यूअर सानू देख रहे ने वो भी ये राय जानना चाहते हैं कि स्टे हो गई तो इस तों बाद हल की है, क्योंकि किसान कहिंदे असीं स्टे नूं नहीं मानदे, उन्होंने पहला भी स्पष्ट किया है। ਤੁਸੀਂ ਕੀ ਇਹਦੇ ਉੱਤੇ ਰਾਏ ਰੱਖਦੇ ਹੋ ਕਿ ਹੁਣ ਸਟੇ ਹੋ ਗਈ ਤਾਂ ਇੱਕ ਇੱਕ ਗੱਲ ਇਹਦੇ ਵਿੱਚ ਇਹ ਵੀ ਨੋਟ ਕਰਨ ਵਾਲੀ ਹੈ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਮੋਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਘਨੇੜਿਆਂ ਦੇ ਉੱਤੇ ਗੱਲ ਸਿੱਟ ਦਿੱਤੀ, ਆਪਦੇ ਉੱਤੇ ਨਹੀਂ ਲੈਣਾ ਚਾਹੁੰਦੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਦੇਖੋ ਮਸਲਾ ਤਾਂ ਉਲਝਿਆ ਹੀ ਖੜਾ, ਹਾਲੇ ਦਾ ਕੋਈ ਸਿੱਧਾ ਦਿਸ ਨਹੀਂ ਰਿਹਾ, ਕਿਉਂਕਿ ਪ੍ਰਾਈਮ ਮਿਨਿਸਟਰ ਬੀਜੇਪੀ ਸਰਕਾਰ ਤੇ ਪਾਰਟੀ जिनी एसटैबलिशमेंट है वह सारी इस गल ते खड़े ने कि यह वापस नहीं ले जाएंगे, एक किसानों के हक च ने, ते बाकी होर जथेबंदियां ते होर किसानों के कुछ हिस्से जड़े है उन्होंने मोबिलाइज कर रहे हैं, भी ये देखो जी हमायत कर रहे हैं। सुप्रीम कोर्ट च भी यही एफीडेविट जो दिता है वह ध्यान न पढ़ने वाला है केंद्र सरकार का, कि ये तो बहुत थोड़े जे बंदे ने जिहड़े बैठे ने इत्थे, बाकी तो जिहड़े हालांकि बहुत वड्डी गिनती है हुण दूसरे स्टेटा तो भी, पंजाब दे तो बहुत ज्यादा किसान है ने, ते इन्ने दिन हो गए बैठे नूं, उन्होंने ये कोशिश की है कि ये एक बहुत छोटा हिस्सा जिहड़ा वो ये विरोध कर रहे, बाकी मुल्क के किसान जिहड़े उत्थे लागू हो चुके उत्थे कोई इतराज नहीं, वो हमायत कर रहे ने इहदी। सो ये बड़ा मसला उलझा होया, बहुत इहदा हल की होएगा, किस तरह होएगा, किन्ने दिन होर चलेगी, तो यदा कोई किसी तरह की वो बिगाड़न तो नहीं आएगा, ज किसी को अजे जड़ा है बड़ा मतलब यदा जवाब देना बड़ा औखा है, पर यह है कि यह किसी वेले कोई कित नहीं कोई टकराव हो जाएगा, जिमें सुप्रीम कोर्ट ने अप्रीहेंशन जाहिर की, जो फल करो 26 जनवरी की आप गल करते जो तक चलती रही है कोई नहीं सिरे लगती, तो उस वे जदों फिर वो मार्च करना उन्होंने, तो उस वे की जदों रोकया जाएगा उन्होंने दिल्ली च एंटर कर, तो उस वे कि नहीं कोई कलैश हो जाएगा, अच कोई इस तरह की घटना हो जाएगी, क्योंकि जे उन्होंने फोर्स ना रोकया जाएगा। सो यह बहुत सवाल अजे खड़े ने ये बारे, यदा कोई ये कहना कि इस तरह हल हो जाएगा बड़ा मुश्किल है, दोवें तरह अपने अपने स्टैंड ते अड़िया हुई ने, ते इसका अंत किस किवें होएगा कि होएगा बहुत मुश्किल है यदा जवाब देना, पर ये कह लो कि उलझी ताणी जिवें हुंदी है ना जी, इस तरह होई हुई है। जिहड़ी बाकी उन्हां दी तां इही जो जोर है, जिहड़े किसानां दे पक्ष ते लोक तां इही कहिंदे ने कि जे प्रधानमंत्री इस नूं बिलां नूं कानूनां नूं वापस लैण लै लैण सरकार लै लवे, हुण भी कह रहे ने कि हुण भी उन्हां दा इही कहिणा कि सुप्रीम कोर्ट ने स्टे करती हुण तां वापस लैणे सानूं सौखे आ, बिलकुल बिलकुल, पर अजे तक कोई इस तरह का लगता नहीं है कि इस तरह की जो दोवें पासे जिहड़ी है स्टैंड अपने अपने कायम ने, सरकार भी कह सरकार का पूरा जोर ला रही है इस गल ते कि जस्टिफाई करन ते जायज़ ठहराउण ते उन्हां नूं जी, तो इस करके कोई इहदा हल इमीडिएट लगता नहीं, ते मसला किसी वेले भी ये बड़ी एक्सप्लोसिव सिचुएशन है, मैं मतलब कह रहा कि विस्फोटक हालत हैगी, बिल्कुल बिल्कुल, किसी वेले ये किसी तरह की जिहड़ी है किसी पासे भी टर्न लै सकदी है, बिल्कुल इहनूं वाच करना होएगा, बचाउणा चाहीदा है उस तों, बिल्कुल बिल्कुल। इस गल नूं तुसीं किवें देखदे हो, क्योंकि किसानां ने अपना स्पैशल स्टैंड कर दिता कि वह कमेटी का भी हिस्सा नहीं बनणगे, इस गल नूं तुसीं किवें देखदे हो कि इस तों बाद सुप्रीम कोर्ट का कोई नवा रुख सामने आ सकता जां कोई सरकार का नवा कुछ भी की सामने आएगा इस तों बाद, आपां की देखिए जे पंजाब दे लोक वी इस बारे गल, कोई सुप्रीम कोर्ट ने देखो बाइंडिंग तां लाई नहीं कोई, सुप्रीम कोर्ट जे कोई दोबारा जाएगा कि उह मन नहीं रहे जा नहीं रहे फिर सुप्रीम कोर्ट टेकअप कर सकदी है, हुण तां इक वार तां सुप्रीम कोर्ट ने 8 हफ्तिआं ते पाती पेशी, ठीक है इमीडिएटली कोई उन्हां ने ना बाइंडिंग लाई, उन्होंने कहा कि ठीक है राइट है उह करन दा, पर साडी सलाह ए है एक तरह जो कहना हुंदा है बस तुहाडी मर्जी है, मैं इहनूं एक आम भाषा दे विच मैं इहनूं समझणा चाहांगा, जिवें हुण 2 महीने दा समां सुप्रीम कोर्ट ने पाता कि कमेटी बिठा दो और कमेटी 2 महीने बाद वो रिपोर्ट पेश करेगी, यही गल हुई है ना, ते तुसीं इहनूं आम जे मैं पुछणा समझणा चाहां जां आम साडे जिन्ने स्रोते नूं समझणा चाहुण ਤਾਂ ਕੀ ਉਹਦਾ ਮਨਸ਼ਾ ਇਹ ਸੀ ਕਿ ਉਦੋਂ ਤੱਕ ਅੰਦੋਲਨ ਜਾਂ ਫਿਰ ਅੰਦੋਲਨ ਨੂੰ ਖਤਮ ਕਰ ਦੋ 2 ਮਹੀਨੇ ਬਾਅਦ ਦੇਖਾਂਗੇ? ਉਹਦਾ ਇਹ ਹੈ ਤੇ ਇਹਨਾਂ ਦਾ ਇਹੀ ਹੈ ਨਾ, ਇਹਨਾਂ ਦਾ ਐਪਰੀਹੈਂਸ਼ਨ ਖਦਸ਼ਾ ਹੈ ਜੋ
कि कमेटियां दा जो हाल हुंदा हुंदा है कि कमेटियां रिपोर्टां दिंदियां लागू हुंदियां नहीं लागू हुंदी भी एक बारी साडा जिहड़ा अंदोलन जे असीं वापस चले गए जां खत्म करदा मुड़ के दबा नहीं रहना ठीक है फिर थोड़ा प्रेशर है कि मुड़ के थोड़ा सो उन्होंने जिहड़ा जिहड़ा उन्हां दा खदशा पहला जाहिर किया सी ओह उसदी उन्होंने अपने एक तरह दा पुष्टि हो गई रोक लाउणी शायद कदे ते अगे सुप्रीम कोर्ट दखल दिंदी रही कानूनां च कानून रद्द भी कर दे रही है पर कठे तीन कानूनां ते रोक लाउणी ते इस वेले ਜਦੋਂ ਕਿ ਉਹ ਐਜੀਟੇਸ਼ਨ ਚੱਲ ਰਹੀ ਹੈ ਕਿਸਾਨ ਐਜੀਟੇਸ਼ਨ ਕਿਸਾਨਾਂ ਦੇ ਮਸਲੇ ਤੇ ਕਿਸਾਨਾਂ ਦੇ ਮਸਲੇ ਤੇ ਪਹਿਲੀ ਵਾਰੀ ਇਸ ਤਰ੍ਹਾਂ ਦਾ ਹੋਇਆ ਜੀ ਜੀ ਇਹ ਬਹੁਤ ਹਿਸਟੋਰਿਕ ਹੈ ਫੈਸਲਾ ਹਿਸਟੋਰਿਕ ਹੈ ਸੁਪਰੀਮ ਕੋਰਟ ਦਾ ਵੀ ਜਿਹੜੀ ਕਿਸਾਨ ਮੋਰਚਾ ਵੀ ਹਿਸਟੋਰਿਕ ਹੈ ਇਤਿਹਾਸਕ ਹੈ ਐਡਾ ਵੱਡਾ ਇਸ ਤਰ੍ਹਾਂ ਦਾ ਪੀਸਫੁਲ ਮੋਰਚਾ ਕਦੇ ਹੋਇਆ ਨਹੀਂ ਕਿਸਾਨਾਂ ਦਾ ਜੀ ਤੇ ਉਹ ਵੀ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਉਹ ਵੀ ਹਿਸਟੋਰਿਕਲ ਹੈਗਾ ਆਪਣੇ ਆਪ ਚ ਬਹੁਤ ਵੱਡਾ ਹੈ ਸਰਕਾਰ ਵਾਸਤੇ ਇੱਕ ਕਹਿ ਸਕਦੇ ਹਾਂ ਝਟਕਾ ਵੀ ਹੈਗਾ ਇੱਕ ਪਾਸੋਂ ਪਰ ਕਿਸਾਨਾਂ ਦਾ ਨਜ਼ਰੀਆ ਹੈ ਕਿ ਇਹ ਟਾਲਿਆ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਵੀ ਸਾਡੇ ਤੋਂ ਟਲ ਜੇ ਸੋ ਸੋ ਦੋਨੇ ਗੱਲਾਂ ਹੀ ਹੈਗੀਆਂ ਨੇ ਪਰ ਅਜੇ ਕੁਛ ਕਿਹਾ ਨਹੀਂ ਜਾ ਸਕਦਾ ਇਹਦਾ ਨਤੀਜਾ ਕੀ ਨਿਕਲੇਗਾ ਬਿਲ ਸਾਹਿਬ ਇਹ ਇੱਕ ਇੱਕ ਜ਼ਿਹਨ ਦੇ ਵਿੱਚ ਸਵਾਲ ਬਹੁਤ ਮਤਲਬ ਬਾਰ ਬਾਰ ਇਹ ਸਵਾਲ ਉੱਠਦਾ ਜ਼ਿਹਨ ਦੇ ਵਿੱਚ ਕਿ ਜੋ ਚੀਜ਼ਾਂ ਅੱਜ ਸਰਕਾਰ ਕਰ ਰਹੀ ਹੈ ਮੋਦੀ ਸਰਕਾਰ ਅੱਜ ਜੋ ਚੀਜ਼ਾਂ ਪੇਸ਼ਕਸ਼ ਕਰ ਰਹੀ ਹੈ ਜੇ ਮੈਂ ਗੱਲ ਕਰਾਂ ਪ੍ਰਪੋਜ਼ਲ ਦੇ ਰਹੀ ਹੈ ਜੇ ਇਹ ਚੀਜ਼ਾਂ ਜਦੋਂ ਪੰਜਾਬ ਦੇ ਵਿੱਚ ਸੰਘਰਸ਼ ਚੱਲ ਰਿਹਾ ਸੀ ਤੁਹਾਨੂੰ ਕੀ ਲੱਗਦਾ ਹੈ ਤੁਹਾਡੀ ਤਿਰਛੀ ਨਜ਼ਰ ਕੀ ਕਹਿੰਦੀ ਹੈ ਕਿ ਜੇਕਰ ਜਦ ਇਹ ਟੈਕਲ ਕਰ ਲਿਆ ਜਾਂਦਾ ਤਾਂ ਐਡਾ ਕੰਮ ਨਾ ਵੱਧਦਾ ਬਿਲਕੁਲ ਉਦੋਂ ਜੇ ਕਰ ਲਿਆ ਜਾਂਦਾ ਉਸ ਤੋਂ ਬਾਅਦ ਵੀ ਕਾਫੀ ਮੌਕੇ ਸੀਗੇ ਸ਼ਾਇਦ ਉਦੋਂ ਜਦੋਂ ਪੰਜਾਬ ਦੇ ਵਿੱਚ ਬੈਠੇ ਸੀ ਉਦੋਂ ਸ਼ਾਇਦ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਸੀ ਉਦੋਂ ਸ਼ਾਇਦ ਜਿਹੜਾ ਸੌਦਾ ਨਾਲ ਵੀ ਕੰਮ ਹੋ ਸਕਦਾ ਮੰਨ ਜਾਂਦੇ ਉਹ ਬਿਲਕੁਲ ਤੇ ਪਰ ਹੁਣ ਗੱਲ ਬਹੁਤ ਅੱਗੇ ਲੰਘ ਚੁੱਕੀ ਹੈ ਹੁਣ ਲੋਕਾਂ ਦਾ ਜਿਹੜਾ ਉਹ ਹੈ ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ ਵੀ ਹੁਣ ਉਹ ਵਾਪਸੀ ਕਾਨੂੰਨਾਂ ਦੀ ਰਿਪੀਲ ਕਰਨ ਤੋਂ ਬਿਨਾਂ ਘੱਟ ਜੇ ਗੱਲ ਹੋਏਗੀ ਤਾਂ ਉੱਥੋਂ ਦੇ ਜਿਹੜੇ ਮੋਰਚੇ 'ਚ ਲੋਕ ਬੈਠੇ ਨੇ ਜਿਹੜੇ ਲੱਖਾਂ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਨੇ ਬਾਹਰੋਂ ਜੀ ਉਹਨਾਂ ਨੂੰ ਸ਼ਾਇਦ ਇਹ ਮਨਜ਼ੂਰੀ ਨਹੀਂ ਹੋਣਾ ਜੇ ਲੀਡਰਸ਼ਿਪ ਕੋਈ ਸਮਝੌਤਾ ਕਰ ਵੀ ਲਵੇ ਇਹੋ ਜਿਹਾ ਮਾਹੌਲ ਬਣ ਗਿਆ ਉਹ ਸਮਾਂ ਪਹਿਲਾਂ ਲੰਘਾਤਾ ਜਦੋਂ ਹੋ ਸਕਦੇ ਸੀ ਉੱਤੇ ਜੀ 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 ਹੁਣ ਤਾਂ ਇਹੋ ਜਿਹਾ ਮਾਹੌਲ ਹੈ ਵੀ ਉਹ ਵਾਪਸੀ ਜਿਹੜੀ ਆ ਉਹਨਾਂ ਦੀ ਮੁਸ਼ਕਲ ਹੈ ਉਹ ਤਾਂ ਮਤਲਬ ਇੱਕ ਲੀਡਰ ਨੇ ਕਹਿ ਵੀ ਦਿੱਤਾ ਸੀ ਵੀ ਸਾਨੂੰ ਤਾਂ ਘਰੇ ਨਹੀਂ ਵੰਡ ਦੇਣਾ ਕਿਸੇ ਨੇ ਕਿ ਅਸੀਂ ਵਾਪਸ ਜਿਹੜੀ ਮਤਲਬ ਉਹ ਮਾਹੌਲ ਹੋ ਗਿਆ ਵੀ ਲੀਡਰਸ਼ਿਪ ਦੇ ਵੱਸ ਵੀ ਨਹੀਂ ਹੈਗਾ ਹੁਣ ਮੈਨੂੰ ਲੱਗਦਾ ਜੇ ਚਾਹਵੇ ਵੀ ਲੀਡਰਸ਼ਿਪ ਸ਼ਾਇਦ ਉਹ ਤਾਂ ਵੀ ਉਹ ਇਸ ਤਰ੍ਹਾਂ ਦੇ ਇਸ ਗੱਲ ਤੇ ਲੈ ਦੇ ਨਾ ਕਰ ਸਕੇ ਜੋ ਕਿ ਬਹੁਤ ਪਹਿਲਾਂ ਉਦੋਂ ਜਦੋਂ ਨਹੀਂ ਇੰਨਾ ਵੱਡਾ ਮਾਹੌਲ ਬਣਿਆ ਸੀ ਐਡਾ ਵੱਡਾ ਮੋਰਚਾ ਬਣਿਆ ਸੀ ਉਦੋਂ ਹੋ ਸਕਦਾ ਸੀ ਮਲੀ ਸਾਹਿਬ ਲਾਸਟ ਦੇ ਉੱਤੇ ਮੈਂ ਇੱਕ ਤੁਹਾਡਾ ਪ੍ਰਤੀਕਰਮ ਇਸ ਬਾਰੇ ਜਾਣਨਾ ਚਾਹੂੰਗਾ ਤੁਹਾਡਾ ਰਿਐਕਸ਼ਨ ਕੀ ਹੋਏਗਾ ਕਿ ਸਾਡੀਆਂ ਉੱਥੇ ਗੱਲਾਂ ਹੁੰਦੀਆਂ ਨੇ ਜਾਂ ਸਾਡੇ ਗਾਹਾਂ ਸੋਰਸਸ ਤੋਂ ਵੀ ਪਤਾ ਲੱਗਦਾ ਕਿ ਜੋ ਕਿਸਾਨ ਨੇ ਜਾਂ ਉਹਦੇ ਵਿੱਚ ਕਈ ਕਿਸਾਨ ਆਗੂ ਨੇ ਕਿਉਂਕਿ ਉਹ ਵੱਧਦੀ ਉਮਰ ਦੇ ਨਾਲ ਤਜ਼ਰਬਾ ਉਹਨਾਂ ਨੇ ਬਹੁਤ ਵੱਡੇ ਸੰਘਰਸ਼ ਉਹਨਾਂ ਨੇ ਪਾਏ ਨੇ ਦੋ ਤਿੰਨ ਕਿਸਾਨ ਆਗੂਆਂ ਦੇ ਆਪਾਂ ਵੀ ਸੰਘਰਸ਼ਾਂ ਨੂੰ ਉਹਨਾਂ ਨੂੰ ਰਿਕਾਰਡ ਕਰਕੇ ਆਪਣੇ ਪੱਤਰਕਾਰ ਰਵੀ ਨੇ ਉਹਨਾਂ ਨਾਲ ਬਹੁਤ ਵਧੀਆ ਗੱਲਬਾਤ ਕੀਤੀ ਹੈ ਉਹਨਾਂ ਦੀ ਗੱਲ ਇੱਕ ਬੜੀ ਚੰਗੀ ਔਰ ਬੜੀ ਇੱਕ ਇਹ ਕਹਿ ਸਕਦੇ ਕਿ ਸੰਕੇਤ ਇਹ ਦੇ ਰਹੀ ਹੈ ਜੋ ਉਹਨਾਂ ਨੇ ਤਖਤੀਆਂ ਦਿਖਾਈਆਂ ਨੇ ਪਿਛਲੀ ਮੀਟਿੰਗ ਦੇ ਵਿੱਚ ਸਰਕਾਰ ਨੂੰ ਕਿ ਜਾਂ ਮਰਾਂਗੇ ਜਾਂ ਜਿੱਤਾਂਗੇ ਉਹਨਾਂ ਨੇ ਇਹ ਤਖਤੀਆਂ ਦਿਖਾਈਆਂ ਨੇ ਔਰ ਉਹਨਾਂ ਦਾ ਔਫ ਦਾ ਕੈਮਰਾ ਜਾਂ ਔਫ ਦਾ ਜੋ ਰਿਕਾਰਡ ਹੈ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਅਸੀਂ ਹੁਣ ਮਤਲਬ ਕਿ ਮਰਨ ਕਿਨਾਰੇ ਬੈਠੇ ਹਾਂ ਪਹਿਲਾਂ ਵੀ ਸਾਡੀ ਉਮਰ ਅਸੀਂ ਬਹੁਤ ਕੁਛ ਦੇਖ ਲਿਆ ਜ਼ਿੰਦਗੀ ਦੇ ਵਿੱਚ ਜੇ ਹੁਣ ਅਸੀਂ ਇਸ ਵਕਤ ਪਿੱਛੇ ਹਟ ਗਏ ਤਾਂ ਸਾਡੇ ਉੱਤੇ ਗਦਾਰੀ ਦਾ ਠੱਪਾ ਲੱਗ ਜਾਣਾ ਇਹ ਉਹ ਕਿਸਾਨ ਆਗੂਆਂ ਦੇ ਕੀ ਉਹਨਾਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਹੁਣ ਤਾਂ ਉਹ ਜਿਹੜੀ ਆਰ ਪਾਰ ਦੀ ਲੜਾਈ ਦੇ ਉਸ 'ਚ ਬੈਠੇ ਨੇ ਸਾਰੇ ਹਾਂ ਬਿਲਕੁਲ ਬਿਲਕੁਲ ਸੁਪਰੀਮ ਕੋਰਟ ਨੇ ਵੀ ਇਹ ਅਦਾਲਤ ਨੇ ਵੀ ਕਿਹਾ ਕਿ ਇਹਨੂੰ ਜਿਉਣ ਮਰਨ ਦੀ ਲੜਾਈ ਨਾ ਬਣਾਓ ਬਿਲਕੁਲ ਬਿਲਕੁਲ ਜਿਹੜੀ ਕਿ ਉਹਨੂੰ ਦਿਸ ਰਿਹਾ ਕਿ ਉਹ ਬਣ ਗਈ ਹੈ ਬਣ ਗਈ ਬਣ ਗਈ ਹੈ ਤੇ ਇਸੇ ਕਰਕੇ ਤਾਂ ਮੈਂ ਕਹਿਣਾ ਬੜੀ ਐਕਸਪਲੋਸ ਵਿਸਫੋਟਕ ਹਾਲਤ ਹੈ ਬੜੀ ਧਮਾਕਾਖੇਜ ਹਾਲਤ ਹੈ ਇੱਕ ਪਾਸੇ ਬਿਲਕੁਲ ਉਹ ਇਸ ਵਾਸਤੇ ਬੈਠੇ ਨੇ ਇੰਨੇ ਹਜ਼ਾਰਾਂ ਲੋਕ ਉਹਨਾਂ ਦੇ ਨਾਲ ਲੱਖਾਂ ਜਿਹੜੇ ਜੁੜੇ ਹੋਏ ਨੇ ਬਹੁਤ ਬਿਲਕੁਲ ਹਜ਼ਾਰਾਂ ਬੈਠੇ ਨੇ ਉੱਥੇ ਲੱਖਾਂ ਜੁੜੇ ਹੋਏ ਨੇ ਤੇ ਉਹਨਾਂ ਦਾ ਜਿਹੜਾ ਇਹ ਤਹੀਆ ਕੀਤਾ ਹੋਇਆ ਤੇ ਉਹ ਉਹਦੇ ਵਿੱਚ ਵੀ ਬਹੁਤੇ ਪੰਜਾਬੀ ਨੇ ਬਹੁਤੇ ਤੇ ਉਹਨਾਂ ਦਾ ਜਿਹੜਾ ਤਹੀਆ ਕੀਤਾ ਹੋਇਆ ਵੀ ਉਦੋਂ ਤੱਕ ਮੁੜਨਾ ਨੀ ਜਦੋਂ ਤੱਕ ਜ਼ਿਆਦਾ ਇੱਕ ਪਾਸਾ ਕਰਾਂਗੇ ਸੋ ਇਹ
ਇਹ ਬੜਾ ਤਹੀਆ ਕੀਤਾ ਜਿਹੜਾ ਜਿਹੜਾ ਇਰਾਦਾ ਹੋਰ ਕੀਤਾ ਇਹੀ ਤਾਂ ਮੈਂ ਕਹਿਣਾ ਹੈ ਕਿ ਬਹੁਤ ਮਤਲਬ ਹਾਲਤ ਇਹੋ ਜਿਹੀ ਹੈ ਗੰਭੀਰ ਜੀ ਦਾ ਹਾਲਤ ਪਤਾ ਨਹੀਂ ਬਿਲਕੁਲ ਕਿੱਧਰ ਨੂੰ ਜਾਵੇ ਭਲੇ ਇਹ ਜਿਹੜੀ ਜਿਹੜੀ ਕੇਂਦਰ ਸਰਕਾਰ ਹੈ ਉਹਦੀ ਸਰਕਾਰ ਨੂੰ ਵੀ ਸਮਝਿਆ ਬਾਰਡਰ ਸਟੇਟ ਹੈ ਉਹਦੇ ਚ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਮਸਲੇ ਨੇ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਫੀਲਿੰਗ ਦੇਣੀ ਨਹੀਂ ਚਾਹੀਦੀ ਵੀ ਅਸੀਂ ਤੁਹਾਡੇ ਨਾਲ ਜਿਹੜਾ ਉਹ ਬਰਾਬਰ ਦਾ ਵਿਹਾਰ ਨਹੀਂ ਕਰ ਰਹੇ ਅਸੀਂ ਤੁਹਾਨੂੰ ਵਿਤਕਰਾ ਕਰ ਰਹੇ ਹਾਂ ਅਸੀਂ ਇਹੋ ਜਿਹੀ ਫੀਲਿੰਗ ਜਿਹੜੀ ਹੈ ਜੀ ਉਹ ਜਿਹੜੀ ਪੈਦਾ ਜੇ ਹੋਵੇ ਤਾਂ ਅਲੈਦਗੀ ਦਾ ਅਹਿਸਾਸ ਜਿਹੜਾ ਉਹ ਜਿਹੜਾ ਪਹਿਲਾਂ ਕਿਸੇ ਵੇਲੇ ਪੈਦਾ ਹੋਇਆ ਸੀ ਉਹ ਮੁੜਕੇ ਨਾ ਪੈਦਾ ਹੋਵੇ ਇਸ ਇਹ ਐਸਪੈਕਟ ਨੂੰ ਵੀ ਸਰਕਾਰ ਨੂੰ ਧਿਆਨ ਚ ਰੱਖਣਾ ਚਾਹੀਦਾ ਤੇ ਠੱਪੇ ਲਾਈ ਜਾਂਦੇ ਆਪਾਂ ਉਹ ਅਲੱਗ ਗੱਲ ਆ ਜਿਹੜੇ ਉਹਨਾਂ ਤੇ ਬਿਲਕੁਲ ਪਰ ਉਹ ਹੈ ਨੀ ਬਿਲਕੁਲ ਬਹੁ ਗਿਣਤੀ ਜਿਹੜੇ ਇੱਥੇ ਜੇ ਮੋਰਚੇ ਚ ਸ਼ਾਮਿਲ ਨੇ ਲੋਕ ਨੇ ਕਿਸਾਨ ਨੇ ਆਮ ਲੋਕ ਨੇ ਬਿਲਕੁਲ ਉਹਨਾਂ ਦਾ ਕਿਸੇ ਕੋਈ ਵੱਖਵਾਦੀ ਕਿਸੇ ਉਹਦੇ ਨਾਲ ਜਾਂ ਕਿਸੇ ਨੇ ਸੰਬੰਧ ਨਹੀਂ ਸਾਰੀਆਂ ਹਰ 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 ਤਰ੍ਹਾਂ ਦੇ ਪੋਲੀਟੀਕਲ ਜਿਹੜੀਆਂ ਸ਼ੇਡਸ ਵਾਲੇ ਉਹਦੇ ਚ ਹੈਗੇ ਨੇ ਬਿਲਕੁਲ ਬਿਲਕੁਲ ਹਰ ਕਿਸਮ ਦੀ ਪੋਲੀਟੀਕਲ ਸ਼ੇਡਸ ਵਾਲੇ ਜਿਹੜੇ ਉਹਦੇ ਚ ਐਕਟਿਵਿਸਟ ਵੀ ਹੈਗੇ ਸਮਰਥਕ ਵੀ ਹੈਗੇ ਠੀਕ ਹੈ ਪਰ ਉਹ ਕਿਸਾਨ ਨੇ ਬਿਲਕੁਲ ਤੇ ਉਹਨਾਂ ਦੀ ਕੋਈ ਇਸ ਤਰ੍ਹਾਂ ਦੇ ਮਨਸ਼ਾ ਜਾਂ ਇਸ ਤਰ੍ਹਾਂ ਦੇ ਨਹੀਂ ਬੇਸ਼ੱਕ ਉਹ ਕਹੀ ਜਾਂਦੇ ਨੇ ਕਿ ਪੋਲੀਟੀਕਲ ਹੈਗਾ ਉਹਨਾਂ ਦਾ ਪਰ ਜਿਹੜੇ ਮੈਜੋਰਿਟੀ ਲੋਕ ਬੈਠੇ ਨੇ ਉਹਨਾਂ ਦੀ ਆਪਦੀ ਪੋਲੀਟਿਕਸ ਕੋਈ ਨੀ ਹੈਗੀ ਉਹ ਤਾਂ ਉਸੇ ਮਸਲੇ ਤੇ ਖੜੇ ਨੇ ਹਾਂ ਲੀਡਰਸ਼ਿਪ ਦੇ ਵਿੱਚ ਜਿਹੜੇ ਕੁਛ ਉਹਨਾਂ ਦੀਆਂ ਵਿਚਾਰਧਾਰਾਵਾਂ ਹੋ ਸਕਦੀਆਂ ਨੇ ਠੀਕ ਹੈ ਤੇ ਉਹ ਨੀ ਸੋ ਉਹ ਤਾਂ ਇਸ ਗੱਲ ਤੇ ਖੜੇ ਨੇ ਅਸੀਂ ਤਾਂ ਵੀ ਜਾਂ ਤਾਂ ਜਿੱਤ ਕੇ ਜਾਵਾਂਗੇ ਜਾਂ ਫਿਰ ਬਿਲਕੁਲ ਨਹੀਂ ਬਿਲਕੁਲ ਸੋ ਇਹ ਬੜੀ ਹਾਲਤ ਬੜੀ ਸੰਵੇਦਨਸ਼ੀਲ ਹੈ ਸੈਂਸਿਟਿਵ ਹਾਲਤ ਬੜੀ ਆ ਬਿਲਕੁਲ ਬਿਲਕੁਲ ਬਲੀ ਸਾਹਿਬ ਮੈਨੂੰ ਲੱਗਦਾ ਤੁਸੀਂ ਬਾਖੂਬੀ ਜੋ ਮੈਂ ਪੁੱਛਣਾ ਚਾਹੁੰਦਾ ਸੀ ਮੈਂ ਸਮਝ ਗਿਆ ਉਸ ਗੱਲ ਨੂੰ ਕਿ ਤੁਸੀਂ ਬਹੁਤ ਅੱਛੀ ਤਰੀਕੇ ਨਾਲ ਉਸਨੂੰ ਉਸਦਾ ਜਵਾਬ ਦਿੱਤਾ ਕਿ ਫਿਲਹਾਲ ਇਹ ਕਹਿਣਾ ਬਿਲਕੁਲ ਹੀ ਠੀਕ ਨਹੀਂ ਹੋਏਗਾ ਕਿ ਸਥਿਤੀ ਕਿੱਧਰ ਨੂੰ ਜਾਂਦੀ ਹੈ ਹਾਲਾਂਕਿ ਜੋ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਜਾਂ ਸਰਕਾਰ ਨੂੰ ਜਿਸ ਉੱਤੇ ਮੰਥਨ ਕਰਨ ਦੀ ਜ਼ਰੂਰਤ ਸੀ ਉਹਨਾਂ ਤੋਂ ਹਜੇ ਵੀ ਸਰਕਾਰ ਇੱਕ ਟਰਕਾ ਕੇ ਪੰਜਾਬੀ 'ਚ ਕਹਿ ਦਿੰਦੇ ਨੇ ਕਿ ਟਰਕਾ ਕੇ ਦੇਖਣ ਵਾਲੀਆਂ ਗੱਲਾਂ ਨੇ ਭਾਵੇਂ ਉਹ ਸਿੱਧੇ ਤੌਰ ਦੇ ਉੱਤੇ ਆ ਭਾਵੇਂ ਬੀਜੇਪੀ ਦੇ ਲੀਡਰਾਂ ਦੇ ਜਾਂ ਫਿਰ ਸੁਪਰੀਮ ਕੋਰਟ ਦੇ ਰਸਤੇ ਉਹ ਟਰਕਾ ਕੇ ਦੇਖਿਆ ਜਾ ਰਿਹਾ ਕਿ ਹਾਲੇ ਵੀ ਕੁਛ ਨਾ ਕੁਛ ਅਗਰ ਹਿੱਲੇਗਾ ਤਾਂ ਸੋ ਧੰਨਵਾਦ ਬਲੀ ਸਾਹਿਬ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਗੱਲਬਾਤ ਕਰਨ ਲਈ ਅਤੇ ਅਸੀਂ ਹੋਰ ਵੀ ਅਪਡੇਟਸ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਬਾਰੇ ਜਾਂ ਕਿਸਾਨਾਂ ਦਾ ਹੁਣ ਇਸ ਤੋਂ ਬਾਅਦ ਕੀ ਰੁੱਖ ਹੈਗਾ ਕਿਸਾਨਾਂ ਨੇ ਆਪਣਾ ਵੈਸੇ ਸਪਸ਼ਟ ਕਰ ਦਿੱਤਾ ਜੀ ਬਲੀ ਸਾਹਿਬ ਇੱਕ ਮੈਂ ਫਿਰ ਦੁਹਰਾ ਦਿੰਦਾ ਕਿ ਜਿਹੜੀ ਜੱਜਮੈਂਟ ਦੀ ਪੂਰੀ ਕਾਪੀ ਆਪਰੇਸ਼ਨ ਪਾਰਟ ਔਰ ਸਾਰਾ ਵੇਰਵਾ ਜਿਹੜਾ ਬਾਬੂ ਸ਼ਾਹੀ ਦੇ ਦੋਵੇਂ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਹੈਗਾ ਜਿਹੜਾ ਵੀ ਜਿਹਨੇ ਪੜ੍ਹਨਾ ਵਿਸਤਾਰ ਤੋਂ ਪੜ੍ਹ ਸਕਦਾ ਜੀ ਜੀ ਧੰਨਵਾਦ ਅਸੀਂ ਇਸ ਵੀਡੀਓ ਦੇ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਵਿੱਚ ਵੀ ਉਹ ਜੱਜਮੈਂਟ ਦੀ ਕਾਪੀ ਦਾ ਲਿੰਕ ਵੀ ਪਾ ਦਾਂਗੇ ਸਾਡੀ ਵੈਬਸਾਈਟ 'ਤੇ ਤੁਸੀਂ ਉੱਥੇ ਵੀ ਜਾ ਕੇ ਪੜ੍ਹ ਸਕਦੇ ਹੋ ਅਤੇ ਉਸ ਦੇ ਵਿੱਚ ਆਪਣੇ ਆਪ ਹੀ ਤੁਸੀਂ ਦੇਖ ਸਕਦੇ ਹੋ ਸੋ ਧੰਨਵਾਦ ਬਲੀ ਸਾਹਿਬ ਤੁਹਾਡਾ ਬਹੁਤ ਬਹੁਤ ਅਤੇ ਹੋਰਨਾਂ ਅਪਡੇਟਸ ਲਈ ਦੇਸ਼ ਦੁਨੀਆ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਬਾਬੂ ਸ਼ਾਹੀ ਨੈੱਟਵਰਕ ਦੇ ਨਾਲ babushahi.com ਬਾਬੂਸ਼ਾਹੀ ਟਾਈਮਸ ਯੂਟਿਊਬ ਅਤੇ ਫੇਸਬੁੱਕ ਪੇਜ ਬਾਬੂਸ਼ਾਹੀ ਅਤੇ ਸਾਨੂੰ ਵਟਸਐਪ ਦੇ ਉੱਤੇ ਤੁਹਾਡੀ ਸਕਰੀਨ ਦੇ ਉੱਤੇ ਨੰਬਰ ਸਕਰੋਲ ਹੋ ਰਹੇ ਨੇ ਉਹਨਾਂ ਦੇ ਉੱਤੇ ਮੈਸੇਜ ਕਰਕੇ ਸਾਡੇ ਨਾਲ ਵਟਸਐਪ 'ਤੇ ਵੀ ਜੁੜ ਸਕਦੇ ਹੋ ਧੰਨਵਾਦ ਥੈਂਕ ਯੂ ਵੈਰੀ ਮੱਚ